ਈਦਲ ਜਹਾ ਬਕਰ ਈਦ ਦਾ ਤਿਉਹਾਰ ਅਹਿਮਦੀਆ ਭਾਈਚਾਰੇ ਵੱਲੋਂ ਇੰਟਰਨੈਸ਼ਨਲ ਹੈੱਡਕੁਆਰਟਰ ਕਾਦੀਆਂ ਵਿੱਚ ਪੂਰੇ ਉਤਸ਼ਾਹ ਨਾਲ ਮਨਾਇਆ ਗਿਆ। ਈਦ ਦੀ ਨਮਾਜ਼ ਮਸਜਿਦ 'ਚ ਅਦਾ ਕੀਤੀ ਗਈ, ਜਿਸ ਵਿੱਚ ਵੱਡੀ ਸੰਖਿਆ ਵਿੱਚ ਬੱਚੇ, ਬਜ਼ੁਰਗ, ਨੌਜਵਾਨਾਂ ਅਤੇ ਮਹਿਲਾਵਾਂ ਨੇ ਸ਼ਿਰਕਤ ਕੀਤੀ। ਇਸ ਮੌਕੇ 'ਤੇ ਖਾਸ ਤੌਰ 'ਤੇ ਦੇਸ਼ ਅਤੇ ਵਿਦੇਸ਼ ਤੋਂ ਵੀ ਅਹਿਮਦੀਆਂ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਇੱਥੇ ਪਹੁੰਚ ਕੇ ਈਦ ਉਲ ਜਹਾਂ ਬਕਰ ਈਦ ਦੀ ਨਮਾਜ਼ ਅਦਾ ਕੀਤੀ। ਅੱਜ ਕੀ ਈਦ ਦਾ ਸੰਦੇਸ਼, ਬੜਾ ਸੰਦੇਸ਼ ਇਹ ਹੈ ਕਿ ਅੱਲਾਹ ਕੀ ਖਾਤਿਰ ਇਨਸਾਨੋਂ ਕੋ ਚਾਹੀਏ ਕਿ ਆਪਣੇ ਤਮਾਮ ਇਰਾਦੇ, ਆਪਣੀ ਤਮਾਮ ਖਾਹਿਸ਼ਾਤ ਔਰ ਆਪਣੇ ਤਮਾਮ ਆਮਾਲ, ਆਪਣਾ ਸਭ ਕੁਛ, ਤਨ, ਮਨ, ਧਨ, ਸਭ ਕੁਛ ਉਸਕੀ ਰਜ਼ਾ ਕੇ ਲੀਏ ਕੁਰਬਾਨ ਕਰ ਦੇ। ਇਹ ਕੁਰਬਾਨੀ ਕਾ ਪੈਗਾਮ ਹੈ। ਦੁਨੀਆ ਮੇਂ ਹਮ ਦੇਖਤੇ ਹੈ ਕਿ ਹਰ ਛੋਟੀ ਚੀਜ਼ ਜੋ ਹੈ ਬੜੀ ਚੀਜ਼ ਕੇ ਲੀਏ ਕੁਰਬਾਨ ਹੋ ਰਹੀ ਹੈ। ਦੁਨੀਆ ਮੇਂ ਆਪ ਦੇਖ ਲੇ, ਚਾਂਦ, ਸੂਰਜ, ਸਿਤਾਰੇ, ਜ਼ਮੀਨ, ਆਸਮਾਨ, ਸਮੁੰਦਰ ਔਰ ਜਿਤਨੀ ਵੀ ਚੀਜ਼ ਹੈ, ਉਹ ਸਭ ਇਨਸਾਨ ਕੇ ਲੀਏ, ਖਿਦਮਤ ਕੇ ਲੀਏ ਪੈਦਾ ਕੀਆ ਅੱਲਾਹ ਤਾਲਾ ਨੇ। ਤੋ ਇਨਸਾਨ ਕੋ ਕਿਸ ਲੀਏ ਪੈਦਾ ਕੀਆ ਹੈ? ਇਨਸਾਨ ਕੋ ਖੁਦਾ ਨੇ ਇਸ ਲੀਏ ਪੈਦਾ ਕੀਆ ਹੈ ਕਿ ਖੁਦਾ ਕੀ ਭਗਤੀ ਕਰੇ ਔਰ ਖੁਦਾ ਕੀ ਮਖਲੂਕ ਕੀ ਖਿਦਮਤ ਕਰੇ। ਤੋ ਇਸ ਕੇ ਲੀਏ ਇਨਸਾਨ ਕੋ ਕੁਰਬਾਨੀ ਕਰਨੀ ਪੜਤੀ ਹੈ, ਦੁੱਖ ਉਠਾਨਾ ਪੜਤਾ ਹੈ, ਦੂਸਰੋਂ ਕੋ ਆਰਾਮ ਦੇਣੇ ਕੇ ਲੀਏ ਖੁਦ ਕੋ ਤਕਲੀਫ ਮੇਂ ਪੜਨਾ ਪੜਤਾ ਹੈ। ਯਹੀ ਈਦ ਉਲ ਅਜ਼ਹਾ ਕਾ ਪੈਗਾਮ ਹੈ। ਔਰ ਜਿਸ ਪ੍ਰਕਾਰ ਕੇ ਅਸਲ 'ਚ ਇੱਕ ਜਾਨਵਰ ਦੀ ਮਿਸਾਲ ਹੈ ਕਿ ਜਿਸ ਤਰ੍ਹਾਂ ਜਾਨਵਰ ਦੇ ਮਾਲਿਕ ਇਨਸਾਨ ਹੁੰਦਾ, ਇਨਸਾਨ ਦੇ ਸਾਹਮਣੇ ਆਪਣੀ ਗਰਦਨ ਰੱਖ ਦਿੰਦਾ, ਅਤੇ ਇਹਦੇ 'ਚ ਇਹ ਸਬਕ ਹੈ ਕਿ ਇਹ ਬੰਦਿਆ, ਤੂੰ ਆਪਣੇ ਮਾਲਕ ਦੇ ਅੱਗੇ, ਜੋ ਸ੍ਰੇਸ਼ਟ ਅਤੇ ਉੱਤਮ ਮਖਲੂਕ ਹੈ, ਤੂੰ ਵੀ ਆਪਣੇ ਮਾਲਕ ਦੇ ਅੱਗੇ, ਜਿਸ ਤਰ੍ਹਾਂ ਇੱਕ ਜਾਨਵਰ ਕੁਰਬਾਨੀ ਵਾਸਤੇ ਤੇਰੇ ਸਾਹਮਣੇ ਪੇਸ਼ ਹੋ ਜਾਂਦਾ, ਤੂੰ ਵੀ ਆਪਣੇ ਮਾਲਕ ਦੇ ਅੱਗੇ ਆਪਣੀ ਰਜ਼ਾ, ਉਹਦੀ ਰਜ਼ਾ ਦੇ ਤਾਬੇ ਜ਼ਿੰਦਗੀ ਗੁਜ਼ਾਰ, ਆਪਣੀ ਗਰਦਨ ਰੱਖ ਦੇ। ਕਿਉਂਕਿ ਕਿਵ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ ਹੁਕਮ ਰਜਾਏ ਚੱਲਣਾ ਨਾਨਕ ਲਿਖਿਆ ਨਾਲ, ਖੁਦਾ ਦੀ ਰਜ਼ਾ ਦੇ ਤਾਬੇ ਚੱਲਣ ਨਾਲ ਹੀ ਇਨਸਾਨ ਨੂੰ ਜਿਹੜਾ ਉਸ ਇਨਸਾਨ ਸਚਿਆਰ ਬਣ ਸਕਦਾ, ਉਹਨੂੰ ਖੁਦਾ ਦੀ ਮੁਹੱਬਤ ਹਾਸਿਲ ਹੋ ਸਕਦੀ ਹੈ। ਗੁਰਦਾਸਪੁਰ ਤੋਂ ਇਸ਼ਪਾਲ ਬਿੱਟੂ ਦੀ ਰਿਪੋਰਟ, ਚੈਨਲ 2।